वेलकम टू हुमा's किचन, जहाँ झटपट बनाएं मज़े से खाएं। ਸੱਜਣੋ ਤੇ ਮਿੱਤਰੋ, ਭੈਣੋ ਤੇ ਭਰਾਓ, ਵੈਲਕਮ ਬੈਕ ਟੂ ਆਰ YouTube ਚੈਨਲ। ਅੱਜ ਅਸੀਂ ਫੇਰ ਤੁਹਾਡੀ ਖਿਦਮਤ ਵਿੱਚ ਆਏ ਹਾਂ ਕਿ ਬਹੁਤ ਹੀ ਆਸਾਨ ਤੇ ਬਹੁਤ ਹੀ ਮਜ਼ੇਦਾਰ ਰੈਸਪੀ ਲੈ ਕੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਦਬਾਉਣਾ ਬਿਲਕੁਲ ਵੀ ਨਾ ਭੁੱਲਿਓ ਤਾਂ ਕਿ ਸਾਡੀਆਂ ਸਾਰੀਆਂ ਨਵੀਆਂ ਵੀਡੀਓਜ਼ ਤੁਹਾਨੂੰ ਇਸੇ ਤਰ੍ਹਾਂ ਮਿਲਦੀਆਂ ਰਹਿਣ। ਅਸਲਾਮ ਅਲੈਕੁਮ, ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ, ਜੀ ਆਇਆਂ ਨੂੰ, ਵੈਲਕਮ ਬੈਕ ਵਿਊਅਰਸ। ਹਾਂਜੀ ਬਾਜੀ, ਅੱਜ ਕੀ ਬਣਾ ਰਹੇ ਹਾਂ? ਅੱਜ ਅਸੀਂ ਬਣਾਵਾਂਗੇ ਫਰੂਟ ਕਾਬਲਰ। ਤੇ ਉਹ ਇੱਕ ਬਹੁਤ ਹੀ ਸਿੰਪਲ ਰੈਸਿਪੀ ਹੈ, ਬਹੁਤ ਘੱਟ ਉਹਦੇ 'ਚ ਇੰਗਰੀਡੀਐਂਟਸ ਜਿਹੜੀਆਂ ਯੂਜ਼ ਹੁੰਦੀਆਂ ਨੇ ਤੇ ਬੜੀ ਜਲਦੀ ਬਣ ਜਾਂਦਾ ਹੈ। ਤੇ ਲੈਟਸ ਸਟਾਰਟ। ਤੇ ਉਹ ਬਣਾਉਣ ਲਈ ਸਾਨੂੰ ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਉਹਨਾਂ ਨੂੰ ਪਲੀਜ਼ ਨੋਟ ਕਰ ਲਓ। ਸਾਨੂੰ 1 ਕੱਪ ਚਾਹੀਦਾ ਵੇ ਆਲ ਪਰਪਸ ਫਲਾਵਰ, 1 ਕੱਪ ਮੇਜਰ ਕਰਨਾ ਹੈ। ਇੱਥੇ ਸਾਡੇ ਕੋਲ ਪੌਣਾ ਕੱਪ 3/4 ਕੱਪ ਸ਼ੂਗਰ ਹੈ, ਜਿਹੜੀ ਸਾਡੀ ਉਹਦੀ ਮਤਲਬ ਜਿਹੜਾ ਉਹਦਾ ਬੇਸ ਹੋਏਗੀ ਉਹਦੇ ਲਈ ਅਸੀਂ ਯੂਜ਼ ਕਰਾਂਗੇ। ਤੇ ਇਹਦੇ 'ਚ 1/3 ਕੱਪ ਸ਼ੂਗਰ ਹੈ ਜਿਹੜੀ ਟੌਪਿੰਗ ਦੇ ਲਈ ਹੋਏਗੀ। ਇਹਦੇ ਵਿੱਚ 1/4 ਟੀਸਪੂਨ ਸਾਲਟ ਹੈ। ਇਹਦੇ 'ਚ 1.5 ਟੀਸਪੂਨ ਜਿਹੜਾ ਵੀ ਬੇਕਿੰਗ ਪਾਊਡਰ ਹੈ, 1.5 ਚਮਚਾ ਬੇਕਿੰਗ ਪਾਊਡਰ ਦਾ। ਇੱਥੇ 1.5 ਟੀਸਪੂਨ ਜਿਹੜਾ ਹੋਵੇ ਸਿਨੇਮਨ ਪਾਊਡਰ ਹੈ, ਮਤਲਬ 1.5 ਚਮਚਾ ਸਿਨੇਮਨ ਦਾ। ਤੇ ਇੱਥੇ 1 ਕੱਪ ਬਲੂਬੈਰੀਜ਼ ਹੈ। ਬਲੂਬੈਰੀਜ਼ ਤੁਸੀਂ ਫਰੈਸ਼ ਵੀ ਯੂਜ਼ ਕਰ ਸਕਦੇ ਹੋ ਤੇ ਫਰੋਜ਼ਨ ਵੀ। ਇੱਥੇ ਮੈਂ ਫਰੋਜ਼ਨ ਲਈਆਂ ਨੇ ਇਸ ਲਈ ਕਿ ਤੁਸੀਂ ਵੇਖੋਗੇ ਕਿ ਰਿਜ਼ਲਟਸ ਜਿਹੜੇ ਨੇ ਉਹ 100% ਇਕੁਅਲ ਹੋਣਗੇ। ਆਈਦਰ ਤੁਸੀਂ ਯੂਜ਼ ਕਰੋ ਫਰੈਸ਼ ਵਾਲੀਆਂ ਤੇ ਜਾਂ ਤੁਸੀਂ ਕਰੋ ਫਰੋਜ਼ਨ। ਸਾਨੂੰ ਚਾਹੀਦਾ ਵੇ ਅੱਧਾ ਕੱਪ ਚਾਹੀਦਾ ਵੇ ਬਟਰ ਦਾ ਤੇ ਜਸਟ ਅ ਹਿੰਟ ਆਫ ਨਟਮੈਗ, ਬਹੁਤ ਥੋੜਾ ਜਿਹਾ ਚਾਹੀਦਾ। ਉਹ 1 ਕੱਪ ਸਾਨੂੰ ਚਾਹੀਦਾ ਮਿਲਕ ਦਾ ਇੱਥੇ। ਤੇ ਇਹਦੇ ਨਾਲ ਹੈ ਵੀ ਮਾਰਕੀਟ 'ਚ ਆਸਾਨੀ ਨਾਲ ਅਵੇਲੇਬਲ ਹੈ ਇਹ ਫਰੂਟ ਕਾਕਟੇਲ ਜਿਹੜੀ ਹੁੰਦੀ ਹੈ, ਉਹਦਾ ਇੱਕ ਸਾਨੂੰ ਵੱਡਾ ਜਿਹੜਾ ਕੈਨ ਚਾਹੀਦਾ ਜਿਹਦੇ 'ਚ 820 ਗ੍ਰਾਮ ਹੋਣਾ ਚਾਹੀਦਾ ਜਾਂ 1 ਪਾਊਂਡ ਫਰੂਟ ਹੋਏਗਾ। ਸਾਨੂੰ 1.5 ਚਾਹ ਦਾ ਚਮਚਾ ਜਿਹੜਾ ਵੇ 1.5 ਟੀਸਪੂਨ ਉਹ ਵਨੀਲਾ ਐਕਸਟ੍ਰੈਕਟ ਦਾ ਵੀ ਚਾਹੀਦਾ। ਹਾਂਜੀ, ਤੇ ਸਾਨੂੰ ਅੱਧਾ ਕੱਪ ਆਲਮੰਡਸ ਦਾ ਚਾਹੀਦਾ। ਉਹ ਇਸ ਤਰ੍ਹਾਂ ਦੇ ਕੱਟ ਲਵੋ ਜਾਂ ਜਿਸ ਤਰ੍ਹਾਂ ਬਾਜ਼ਾਰੋਂ ਮਿਲਦੇ ਨੇ ਉਹ ਯੂਜ਼ ਕਰ ਸਕਦੇ ਹੋ। 1/2 ਕੱਪ। ਕਰੀਏ ਸ਼ੁਰੂ। ਹਾਂਜੀ, ਓਵਨ ਨੂੰ ਅਸੀਂ 375 ਫੈਰਨਹਾਈਟਸ ਦੇ ਉੱਤੇ ਆਲਰੇਡੀ ਉਹਨੂੰ ਤਿਆਰ ਕਰ ਲਿਆ ਹੈ, ਆਲਰੇਡੀ ਪ੍ਰੀ ਹੀਟਡ ਹੈ। ਤੇ ਹੁਣ ਅਸੀਂ ਇਹਦੇ ਵਿੱਚ ਜਿਹੜਾ ਵੇ ਰੱਖਾਂਗੇ ਬਟਰ ਨੂੰ। ਸਭ ਤੋਂ ਪਹਿਲੇ ਕੋਈ ਵੀ ਟਰੇ ਲੈ ਕੇ ਉਸ ਤੇ ਬਟਰ ਨੂੰ ਰੱਖ ਪਾ ਕੇ ਤੇ ਮਿਡਲ ਵਾਲੇ ਰੈਕ ਦੇ ਉੱਤੇ ਰੱਖ ਦੇਣਾ ਕਿ ਉਹ ਮੈਲਟ ਹੋ ਜਾਏ। ਇੱਕ ਵੱਡਾ ਬੋਲ ਲਾਂਗੇ, ਉਹਦੇ ਵਿੱਚ ਜਿਹੜਾ ਵੇ ਆਟਾ ਵੇ ਆਲ ਪਰਪਸ ਫਲਾਵਰ 1 ਕੱਪ 1 ਕੱਪ ਉਹਨੂੰ ਇਹ 'ਚ ਪਾ ਦਾਂਗੇ। ਆਲਰੇਡੀ ਮੈਂ ਇਹਨੂੰ ਨਾ ਛਾਣ ਲਿਆ ਹੋਵੇ, ਇਹ ਪਾ ਦਾਂਗੇ ਇਹਦੇ ਵਿੱਚ। ਹੁਣ ਜਿਹੜਾ ਅਸਾਂ 1 ਕੱਪ ਮਿਲਕ ਹੈ, ਰੈਗੂਲਰ ਮਿਲਕ ਤੁਸੀਂ ਯੂਜ਼ ਕਰ ਸਕਦੇ ਹੋ, ਹੋਲ ਮਿਲਕ ਜਾਂ 2% 1% ਡਜ਼ਨਟ ਮੇਕ ਐਨੀ ਡਿਫਰੈਂਸ, ਕੋਈ ਵੀ ਅੱਛੀ ਯੂਜ਼ ਕਰ ਲਓ। 1 ਕੱਪ ਸਾਨੂੰ ਚਾਹੀਦਾ ਦੁੱਧ ਦਾ। ਤੇ 3/4 ਕੱਪ ਜਿਹੜਾ ਪੌਣਾ ਕੱਪ ਹੈ ਚੀਨੀ ਦਾ ਉਹ ਵੀ ਹੁਣ ਇਹਦੇ ਵਿੱਚ ਪਾ ਦਾਂਗੇ। ਐਸੇ ਵਕਤ ਤੇ ਅਸੀਂ ਆ ਕੇ ਤੇ ਜਿਹੜਾ 1.5 ਚਮਚਾ ਵੇ ਵਨੀਲਾ ਐਕਸਟ੍ਰੈਕਟ ਦਾ 1.5 ਟੀਸਪੂਨ ਆਫ ਵਨੀਲਾ ਐਕਸਟ੍ਰੈਕਟ ਹੁਣ ਅਸੀਂ ਐਡ ਕਰ ਦਾਂਗੇ। ਹੁਣ ਅਸੀਂ ਇਹਨੂੰ ਮਿਕਸ ਕਰ ਲਾਂਗੇ। ਇਹਨੂੰ ਤੁਸੀਂ ਕਾਂਟੇ ਨਾਲ ਵੀ ਮਿਕਸ ਕਰ ਸਕਦੇ ਹੋ, ਚਮਚੇ ਨਾਲ ਵੀ ਮਿਕਸ ਕਰ ਸਕਦੇ ਹੋ, ਪਰ ਕਰਨਾ ਹੱਥ ਦੇ ਨਾਲ ਹੈ, ਇਲੈਕਟ੍ਰਿਕ ਨਾਲ ਨਹੀਂ ਕਰਨਾ। ਇਲੈਕਟ੍ਰਿਕ ਨਾਲ ਕਰਨ ਦੀ ਜ਼ਰੂਰਤ ਹੀ ਨਹੀਂ ਹੈ ਨਾ। ਹੁਣ ਇਹਦੇ 'ਚ ਜਿਹੜਾ 1.5 ਚਾਹ ਦਾ ਚਮਚਾ ਵੇ ਬੇਕਿੰਗ ਪਾਊਡਰ ਦਾ, 1.5 ਟੀਸਪੂਨ ਆਫ ਬੇਕਿੰਗ ਪਾਊਡਰ, ਅਸੀਂ ਉਹਨੂੰ ਵੀ ਇਹਦੇ 'ਚ ਪਾ ਦਾਂਗੇ। 1/4 ਟੀਸਪੂਨ ਜਿਹੜਾ ਵੇ ਸਾਲਟ ਦਾ ਉਹ ਵੀ ਐਡ ਕਰ ਦਾਂਗੇ। 1/4 ਚਮਚਾ ਸਾਲਟ ਦਾ, ਨਮਕ ਦਾ, ਉਹ ਵੀ ਵਿੱਚ ਚਲਾ ਗਿਆ। ਹੁਣ ਇਹਨੂੰ ਫਿਰ ਹੱਥ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਓ। ਹਾਂਜੀ, ਜਿਹੜਾ ਅਸੀਂ ਫਰੂਟ ਕਾਕਟੇਲ ਹੈ ਉਹਦਾ ਅਸੀਂ ਵਿੱਚੋਂ ਲਿਕੁਇਡ ਜਿਹੜਾ ਡਰੇਨ ਕਰ ਦਿੱਤਾ ਹੈ, ਉਹਨੂੰ ਕੱਢ ਦਿੱਤਾ ਵੇ। ਤੇ ਹੁਣ ਇਸ ਜਿਹੜਾ ਵੇ ਫਰਾਈਂਗ ਪੈਨ ਦੇ ਵਿੱਚ ਅਸੀਂ ਪਾ ਲਾਂਗੇ ਤੇ ਬਾਕੀ ਸ਼ਾਮਾਂ 'ਚ ਸ਼ਾਮਿਲ ਕਰਨੇ ਆ। ਇਹਨੂੰ ਤੁਸੀਂ ਮੀਡੀਅਮ ਹਾਈ ਟੂ ਮੀਡੀਅਮ ਰੱਖਣਾ ਹੈ ਫਲੇਮ ਨੂੰ, ਕਿਉਂਕਿ ਜਲਦੀ ਇਸਨੂੰ ਪਕਾ ਲੈਣਾ ਹੈ। ਇਸ ਵਕਤ ਤੇ ਆ ਕੇ ਜਿਹੜੀ ਸੀ 1/3 ਕੱਪ ਸ਼ੂਗਰ ਜਿਹੜੀ ਹੈ ਉਹ ਅਸੀਂ ਇਹਦੇ ਵਿੱਚ ਸ਼ਾਮਿਲ ਕਰ ਦਾਂਗੇ।
ਨਾਲ ਹੀ ਜਿਹੜੀ ਦਾਲਚੀਨੀ ਹੈ ਸਿਨੇਮਨ 1.5 ਚਮਚਾ 1.5 ਟੀਸਪੂਨ ਆਫ ਸਿਨੇਮਨ ਉਹ ਵੀ ਐਡ ਕਰ ਦਿੰਦੇ। ਹੁਣ ਅਸੀਂ ਇਹਨੂੰ ਪਕਾਉਣਾ ਸ਼ੁਰੂ ਕਰਾਂਗੇ। At this point, nutmeg ਜਿਹੜਾ ਵੀ ਉਹ ਥੋੜਾ ਜਿਹਾ ਅਸੀਂ ਦੇਖ ਸਕਦੇ ਪਾ ਦਾਂਗੇ, just a hint of nutmeg, and that's about it. ਅੱਛਾ, ਤੁਸੀਂ ਨੋਟ ਕੀਤਾ ਹੋਣਾ ਕਿ ਜਿਹੜਾ ਅਸੀਂ ਬੇਸ ਬਣਾਈ ਇਹਦੀ ਬਣਾਈ ਹੈ ਵਾਲੀ ਇੱਧਰ ਫਲਾਵਰ ਦੇ ਨਾਲ, ਉਹਦੇ 'ਚ ਅਸੀਂ ਯੂਜ਼ ਕੀਤਾ ਵਨੀਲਾ ਐਕਸਟ੍ਰੈਕਟ, ਤੇ ਇਹ ਜਿਹੜੀ ਟੌਪਿੰਗ ਹੋਏਗੀ ਉਹਦੇ 'ਚ ਅਸੀਂ ਸਿਨੇਮਨ ਤੇ ਨਟਮੈਗ ਯੂਜ਼ ਕਰਾਂਗੇ। ਇਹ ਬਾਜੀ ਕਿੰਨੀ ਕੁ ਦੇਰ ਬਣਾਉਣਾ ਹੈ? ਬਸ ਥੋੜਾ ਜਿਹਾ ਜਿਹੜਾ ਇਹ ਨਾ ਲਿਕੁਇਡ ਹੈ ਥੋੜਾ ਡਰਾਈ ਹੋ ਜਾਵੇ। ਅੱਛਾ, ਇਹ ਵੇਖੋ ਹੁਣ ਤੁਸੀਂ ਕਿ ਇਹਦੇ ਵਿੱਚ ਸਿਰਪ ਜਿਹਾ ਬਣ ਜਾਏਗਾ ਇਸ ਤਰ੍ਹਾਂ। ਫਰੂਟ ਦਾ ਜਿਹੜਾ ਫਲੇਵਰ ਹੋਏਗਾ ਉਹ ਚੀਨੀ ਨਾਲ ਸ਼ੂਗਰ ਨਾਲ ਇਨਫਿਊਜ਼ ਹੋ ਕੇ ਇਟਸ ਗੋਇੰਗ ਟੂ ਬੀ ਵੈਰੀ ਵੈਰੀ ਡਿਲੀਸ਼ੀਅਸ। ਐਟ ਦਿਸ ਪੁਆਇੰਟ ਜਿਹੜੀਆਂ ਬਲੂਬੈਰੀਜ਼ ਨੇ ਉਹਨਾਂ ਨੂੰ ਵਿੱਚ ਐਡ ਕਰ ਦਾਂਗੇ ਅਸੀਂ। ਹਾਂਜੀ, ਬਲੂਬੈਰੀਜ਼ ਅਸੀਂ ਐਡ ਕਰਕੇ ਉਹਨੂੰ ਮੁਸ਼ਕਿਲ 1 ਮਿੰਟ ਸਿਰਫ ਪਕਾਵਾਂਗੇ। ਉਹ ਵਿਲ ਕੁਕ ਓਨਲੀ ਫॉर 1 ਮਿੰਟ ਕਿ ਬਲੂਬੈਰੀਜ਼ ਜਿਹੜੀਆਂ ਨੇ ਉਹ ਖੱਟ ਨਾ ਜਾਣ। ਤੇ ਇਸ ਵਕਤ ਤੇ ਹੁਣ ਅਸੀਂ ਅੱਗ ਨੂੰ ਬੰਦ ਕਰ ਦਾਂਗੇ। ਹੁਣ ਬਟਰ ਜਿਹੜਾ ਵੇ ਉਹ ਅੱਛੀ ਤਰ੍ਹਾਂ ਮੈਲਟ ਹੋ ਗਿਆ ਵੇ, ਉਹ ਅਸੀਂ ਲਿਆ ਕੱਢ। ਹੁਣ ਇਹ ਕਾਫੀ ਗਰਮ ਹੈ ਇਸ ਵੇਲੇ ਟਰੇ, ਤੇ ਇਹ ਜਿਹੜਾ ਅਸੀਂ ਬੈਟਰ ਬਣਾਇਆ ਵੇ ਇਹਨੂੰ ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ। ਚਮਚੇ ਨਾਲ ਪਾ ਦੇਵੋ ਜਾਂ ਉਂਝ ਪਾ ਦੇਵੋ ਉਹਨੂੰ ਬੋਲ ਦੇ ਵਿੱਚੋਂ, ਹਾਂ ਜਿਸ ਤਰ੍ਹਾਂ ਵੀ ਤੁਹਾਨੂੰ ਸਹੀ ਲੱਗੇ। ਅੱਛਾ, ਇਹਦੇ 'ਚ ਇਸ ਬੈਟਰ ਨੂੰ ਪਾ ਕੇ ਉਹਨੂੰ ਅੱਛੀ ਤਰ੍ਹਾਂ ਸਾਰੇ ਕਿਨਾਰਿਆਂ ਤੱਕ ਉਹਨੂੰ ਡਿਸਟਰੀਬਿਊਟ ਕਰ ਦਿਓ ਕਿ ਜਿਹੜੀ ਇਹਦੀ ਪਹਿਲੀ ਲੇਅਰ ਹੈ ਉਹ ਅੱਛੀ ਤਰ੍ਹਾਂ ਇਕੁਅਲ ਹੋ ਜਾਵੇ। ਹੁਣ ਅਸੀਂ ਜਿਹੜਾ ਫਰੂਟ ਪ੍ਰੀਪੇਅਰ ਕੀਤਾ ਵੇ ਉਹਨੂੰ ਹੁਣ ਇਹਦੇ ਉੱਤੇ ਪਾ ਦਾਂਗੇ। ਸੈਕਿੰਡ ਸਾਡੀ ਲੇਅਰ ਉਹ ਹੋਏਗੀ। ਸਾਰੇ ਪਾਸੇ ਕੋਸ਼ਿਸ਼ ਹੈ ਕਰਨੀ ਹੈ ਕਿ ਡਿਸਟਰੀਬਿਊਟ ਸਹੀ ਤਰ੍ਹਾਂ ਹੋ ਜਾਏ। ਇਹ ਵੇਖੋ ਕਿ ਸੈਕਿੰਡ ਲੇਅਰ ਜਿਹੜੀ ਹੈ ਉਹ ਅਸੀਂ ਫਰੂਟ ਦੀ ਲਾ ਦਿੱਤੀ ਹੈ, ਤੇ ਥਰਡ ਲੇਅਰ ਜਿਹੜੀ ਹੋਏਗੀ ਇਹ ਆਲਮੰਡਸ ਦੀ ਹੋਏਗੀ, ਉਹ ਅਸੀਂ ਇਹਦੇ ਉੱਤੇ ਸਪਰੈਡ ਕਰ ਦਾਂਗੇ। ਤੇ ਇਹ ਗੇਮ ਹੀ ਸਾਰੀ ਲੇਅਰਸ ਦੀ ਹੈ? ਹਾਂਜੀ, 3 ਲੇਅਰਸ ਨੇ। ਹਾਂਜੀ, ਇਹ ਵੇਖੋ ਤੁਸੀਂ ਕਿ ਜਿਹੜੇ ਆਲਮੰਡਸ ਨੇ ਉਹਦੀ ਵੀ ਥਰਡ ਲੇਅਰ ਜਿਹੜੀ ਹੈ ਉਹ ਲੱਗ ਗਈ ਹੈ। ਹੁਣ ਇਹ ਓਵਨ ਦੇ ਵਿੱਚ ਆਏਗਾ 375 ਫੈਰਨਹਾਈਟਸ ਦੇ ਉੱਤੇ ਅੱਧੇ ਘੰਟੇ ਤੋਂ 40 ਮਿੰਟਸ ਤੱਕ। ਡਿਪੈਂਡ ਕਰਦਾ ਹੈ ਕਿ ਤੁਹਾਡੇ ਓਵਨ ਦੀ ਕੈਸੀ ਹੀਟ ਹੈ, ਤੇ ਮਤਲਬ 30 ਮਿੰਟਸ ਦੇ ਵਿੱਚ ਸਾਡਾ 30 ਮਿੰਟਸ 'ਚ ਤਿਆਰ ਹੋ ਜਾਂਦਾ ਹੈ। ਤੇ ਮਿਲਨੇ ਆ ਜੀ ਫਿਰ ਅੱਧੇ ਘੰਟੇ ਬਾਅਦ। ਹਾਂਜੀ, 30 ਮਿੰਟਸ ਪੂਰੇ ਹੋ ਗਏ ਨੇ, ਤੇ ਹੁਣ ਅਸੀਂ ਤੁਹਾਨੂੰ ਵਿਖਾਉਂਦੇ ਹਾਂ ਕਿ ਇਹ ਕਿਸ ਤਰ੍ਹਾਂ ਦਾ ਲੱਗਦਾ ਕਾਬਲਰ। ਅੱਛਾ, ਸਾਡੇ ਇਹਨੂੰ ਬੇਕ ਹੁੰਦਿਆਂ 30 ਮਿੰਟਸ ਲੱਗੇ ਨੇ, ਤੇ ਇਹ ਤੁਸੀਂ ਦੇਖੋ ਕਿ ਜਿਹੜਾ ਬੈਟਰ ਹੈ ਉਹ ਵੀ ਸਾਰਾ ਗੋਲਡਨ ਬਰਾਊਨ ਹੋ ਗਿਆ, ਉੱਤੇ ਜਿਹੜੇ ਆਲਮੰਡਸ ਅਸੀਂ ਲਾਏ ਸਨ ਉਹ ਵੀ ਟੋਸਟ ਹੋ ਗਏ ਨੇ। ਤੇ ਹੁਣ ਅਸੀਂ ਇਹਨੂੰ ਤਕਰੀਬਨ ਕੋਈ 20 ਮਿੰਟ ਰਹਿਣ ਦਾਂਗੇ, 20 ਮਿੰਟਸ ਇਹਨੂੰ ਰਹਿਣ ਦਾਂਗੇ, ਥੋੜਾ ਠੰਡਾ ਹੋ ਜਾਏ ਤੇ ਫਿਰ ਅਸੀਂ ਇਹਨੂੰ ਕੱਟਣੇ ਆ। ਹਾਂਜੀ, 20 ਮਿੰਟਸ ਹੋ ਗਏ ਨੇ, ਤੇ ਹੁਣ ਅਸੀਂ ਤੁਹਾਨੂੰ ਕੱਟ ਕੇ ਵਿਖਾਉਂਦੇ ਹਾਂ, ਤੇ ਉਸ ਤੋਂ ਬਾਅਦ ਅਸੀਂ ਡਿਸ਼ ਆਊਟ ਕਰਾਂਗੇ। ਹਾਂਜੀ, ਅਸੀਂ ਕਾਬਲਰ ਨੂੰ ਡਿਸ਼ ਆਊਟ ਕਰ ਲਿਆ, ਤੇ ਇਹਨੂੰ ਅਸੀਂ ਸਰਵ ਕਰ ਰਹੇ ਹਾਂ ਪਾਈਨਐਪਲ ਕੋਕੋਨਟ ਆਈਸ ਕ੍ਰੀਮ ਦੇ ਨਾਲ ਐਂਡ ਸਮ whipped cream।
ਤੁਸੀਂ ਇਹਨੂੰ ਕਿਸੇ ਵੀ ਆਈਸਕ੍ਰੀਮ ਨਾਲ ਵੀ ਸਰਵ ਕਰ ਸਕਦੇ ਹੋ ਜਾਂ ਇਟਸੈਲਫ ਇਟ ਟੇਸਟ ਡਿਲੀਸ਼ੀਅਸ। ਤੇ ਸਾਡੀ ਰੈਸਪੀ ਨੂੰ ਅਗਰ ਤੁਹਾਨੂੰ ਪਸੰਦ ਆਏ ਤੇ ਸਾਡੀ ਵੀਡੀਓ ਨੂੰ ਲਾਈਕ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਸਾਡੀਆਂ ਚੰਗੀਆਂ ਰੈਸਪੀਜ਼ ਮਿਲਦੀਆਂ ਰਹਿਣ। ਜੀ ਕਮੈਂਟਸ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰੋ, ਸਾਨੂੰ ਦੱਸੋ ਕਿ ਤੁਹਾਨੂੰ ਸਾਡੀ ਰੈਸਪੀ ਕੈਸੀ ਲੱਗੀ ਤੇ ਸਾਨੂੰ ਕਿੱਥੇ ਇੰਪਰੂਵਮੈਂਟਸ ਕਰਨ ਦੀ ਜ਼ਰੂਰਤ ਹੈ ਜਾਂ ਕਿਸ ਤਰ੍ਹਾਂ ਦੀ ਰੈਸਪੀਜ਼ ਤੁਸੀਂ ਚਾਹੋਗੇ ਕਿ ਅਸੀਂ ਫਿਊਚਰ 'ਚ ਤੁਹਾਡੇ ਨਾਲ ਸ਼ੇਅਰ ਕਰੀਏ।